रेडियो मिर्ची 13 दास प्रोग्राम कुछ आरतियां कुछ पार्टियां सुन रहे हो जी। तुसी मेरी यानी संदीप कौर दे नाल ते फिलहाल वेला हो गया जी साडे अज्ज दे खास मेहमान जिन्हां नूं तुहाडे रूबरू करना है। दोस्तों सेहत दे नाल संबंधित अक्सर ही आपां गल्लां बातां करदे रहने आ और शरीर नूं जिहड़ा बिल्कुल ठीक रखण दे लई साडे नाल साडे हेल्थ एक्सपर्ट जुड़ते ने, जो एक बड़ी वधिया राय जिहड़ी है ਉਹ ਸਾਨੂੰ ਪ੍ਰੋਗਰਾਮ ਦੇ ਵਿੱਚ ਦੇ ਕੇ ਜਾਂਦੇ ਨੇ ਤੇ ਅੱਜ ਅਸੀਂ ਸੱਦਾ ਦਿੱਤਾ ਹੈ ਪਟਿਆਲੇ ਤੋਂ MBBS ਦੇ MD ਡਾਕਟਰ ਅਮਰ ਸਿੰਘ ਆਜ਼ਾਦ ਜੀ ਤੇ ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੇ ਮਰੀਜ਼ਾਂ ਦੀ ਇਹਨਾਂ ਨੇ ਸੇਵਾ ਕੀਤੀ ਹੈ। ਬਹੁਤ ਵਧੀਆ ਜਾਣਕਾਰੀ ਦੇ ਨਾਲ ਦੇਸੀ ਨੁਸਖਿਆਂ ਦੇ ਨਾਲ ਇਹ ਨਿਵਾਜਦੇ ਨੇ, ਤੰਦਰੁਸਤ ਰੱਖਣ ਦੇ ਲਈ ਟਿਪਸ ਦਿੰਦੇ ਨੇ ਔਰ ਬਹੁਤ ਸਾਰੀਆਂ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਅਸੀਂ ਕਿੱਦਾਂ दूर कर सकते हैं और जी कॉमन प्रॉब्लम्स आ जांदियां ने, शुगर हो गया, ब्लड प्रेशर हो गया, तो इदा दे रोगां तो असीं किवें निजात पा सकते हैं इहदे बाबत साडे नाल जिहड़ी जानकारी आ उह सांझी करदे ने। सो सब तों पहलां असीं स्वागत करदे हां डॉक्टर अमर सिंह आजाद जी। जी आयां नूं कहिंदे आ रेडियो मिर्ची 13 दास ते स्वागत जी, सति श्री अकाल। सति श्री अकाल जी, सारे श्रोताओं नूं बहुत ही प्यार भरी सति श्री अकाल जी। जी डॉक्टर जी, सब तो पहला असि यह चाहवांगे कि तुसी साडे सुनने वाले नूं यह दसो कि किन्ना लंबा समा हो गया तुहानूं अपने इस फील्ड दे विच सेवा करदे हैं। संदीप लगभग 50 साल हो गए, मैं 72 च कर ली सी MBBS। क्या बात, मैं 71 च गया, 72 में इंटर्नशिप कर रहा सीगा। जी जी, साडे बारे सुनी है कि तुसी एलोपैथी दे डॉक्टर हो पर फिर भी तुसी दवाइयां तो दूर रहने दे लई लोकां नूं कहने हो कि दवाइयां साडे लई खतरनाक ने। मैं ये जरूर पूछना चाहवांगी इस तो पहला कि आपां डायबिटीज दे वल चलिए, तो उस बारे गल करिए जी। संदीप, मैं बेसिकली पिंडां च पलिया होया, बचपन मेरा पिंडां च बीतिया ते पिंडां च अपना एक सेहत सभ्याचार हुंदा, उहदे च दवाइयां दा उस वेले खास करके जदों मैं बच्चा सीगा जी कोई उदों इस दवाइयां दा बहुता चलन नहीं सी हुंदा, उदों तां कोई बाकी दीआं गल्लां बातां हुंदियां सीगियां सेहतमंद रहिण दीआं, उह ज्यादा भारू सीगियां, दवाइयां वाला जिहड़ा सभ्याचार सी बहुता भारू नहीं सीगा। उत्थों मेरी परवरिश शुरू होई है बच्चे दे तौर ते, तां उह मेरे अंदर किते ना किते बहुत गहरा इक सभ्याचार जिहड़ा सीगा पेंडू सभ्याचार सी उह सीगा। मैं भी दस वी जदों दाखल होया तां मैनूं शुरू तों ही इह गल जिहड़ी है उहदी भिणक पैणी शुरू हो गई सी वी जो मैं पढ़ रिहा बड़ा एक पाछड़ जिहा, सिर्फ दवाइयां दीआं गल्लां करनियां ते सिर्फ जिहड़ियां ने टैक्नीकल तकनीकी तरीकियां नाल सेहतमंद रहना, इह किते ना किते बहुत सौड़ी जी पहुंच है। उत्थों मेरा सफर शुरू होया सीगा ते फिर चलदा चलदा बहुत अगे विशाल हो गया, जिथे आके फिर मैनूं हौली हौली समझ आउण लगी कि दवाइयां दा रोल ही बहुत थोड़ा है, ते उहदे नाल थोड़ा ही नहीं सिर्फ हैगा उल्टा भी है कि जे दवाइयां आपां बिना मतलब दे खाने हैं तो उहदा बहुत भारी नुकसान भी ने। तो इस करके वो सफर बड़ा लंबा सी, हुण आउंदे आउंदे इत्थे तक आ गया कि मैं हुण जिहड़ा अजकल कम कर रहा पिछले कुछ सालों तो वह यही है भी डाइट के नाल खास करके जी न्यूट्रिशन है तुहाडी भोजन है और कुछ लाइफ स्टाइल दीआं कुछ टिप्स के नाल आपां पूरी तरह तंदुरुस्त रह सकते हैं और जिन्हां भी बीमारियां मैं रेडियो मिर्ची के स्रोतों नाल खुशखबरी साझी करा कि जिन्नी भी बीमारियां नूं इलाज घोषित करता गया ਉਹ ਮਰੀਜ਼ਾਂ ਨੇ ਵੀ ਸਮਝ ਲਿਆ, ਜਿਹਨਾਂ ਤੋਂ ਪੀੜਿਤ ਨੇ ਉਹਨਾਂ ਨੇ ਵੀ ਸਮਝ ਲਿਆ ਵੀ ਹੁਣ ਤਾਂ ਅਸੀਂ ਤੰਦਰੁਸਤ ਜ਼ਿੰਦਗੀ ਨਹੀਂ ਜਿਉਂ ਸਕਦੇ, ਹੁਣ ਬਿਮਾਰੀ ਦੇ ਨਾਲ ਹੀ ਜਿਉਣਾ। ਉਹਨਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਰਿਵਰਸੀਬਲ ਨੇ, ਯਾਨੀ ਕਿ ਵਾਪਸ ਅਸੀਂ ਫਿਰ ਉਹਨਾਂ ਬਿਮਾਰੀਆਂ ਤੋਂ ਮੁਕਤ ਜੀਵਨ ਜਿਉਣ ਸਕਦੇ ਹਾਂ, ਅਤੇ ਉਹਦੇ ਵਿੱਚ ਜਿਹੜਾ ਮੁੱਖ ਰੋਲ ਹੈ ਉਹ ਹੋ ਜਾਂਦਾ। ਅਤੇ ਬਾਕੀ ਕੁਛ 2-4-5 ਟਿਪਸ ਹੋਰ ਨੇ ਜਿਹੜੀਆਂ ਜੀਵਨ ਨਾਲ ਜੁੜੀਆਂ ਹੋਈਆਂ ਨੇ, ਤੋ ਉਹ 'ਚੋਂ ਅਗਰ ਆਪਾਂ ਜ਼ਿੰਦਗੀ 'ਚ ਉਹਨਾਂ ਨੂੰ ਅਪਣਾ ਲਈਏ ਜੀ ਤਾਂ ਸਾਨੂੰ ਦਵਾਈਆਂ ਖਾਣ ਦੀ ਕੋਈ ਜ਼ਰੂਰਤ ਨਹੀਂ ਔਰ ਦਵਾਈਆਂ ਖਾ ਵੀ ਰਹੇ ਅਸੀਂ ਤਾਂ ਉਹ ਬੜੇ ਆਸਾਨੀ ਨਾਲ ਕੁਛ ਹੀ ਦਿਨਾਂ ਵਿੱਚ ਕੁਛ ਹਫ਼ਤਿਆਂ 'ਚ ਜਾਂ ਕੁਛ ਵੱਧ ਤੋਂ ਵੱਧ ਮਹੀਨਿਆਂ 'ਚ ਉਹ ਉਹਨਾਂ ਤੋਂ ਅਸੀਂ ਮੁਕਤ ਹੋ ਸਕਦੇ ਹਾਂ। ਵਾਹ, ਇਹ ਵਾਕਈ ਜਾਣਕਾਰੀ ਤੁਸੀਂ ਬਹੁਤ ਵਧੀਆ ਸਾਂਝੀ ਕੀਤੀ ਡਾਕਟਰ ਸਾਹਿਬ ਕਿ ਹਰ ਇੱਕ ਬਿਮਾਰੀ ਦਾ ਇਲਾਜ ਹੈ, ਸੰਭਵ ਹੈ, ਤੇ ਤੁਸੀਂ ਦੱਸਿਆ ਕਿ ਉਹ ਕੁਛ ਹੀ ਮਹੀਨਿਆਂ ਦੇ ਵਿੱਚ ਠੀਕ ਹੋ ਸਕਦੇ ਆ। ਸੋ ਬਿਲਕੁਲ ਸੋਈ, ਕਿਤੇ ਅਸੀਂ ਮਨ ਦੇ ਵਿੱਚ ਵਹਿਮ ਜਿਹੜਾ ਉਹ ਅੱਜ ਕੱਲ ਕਾਫੀ ਜ਼ਿਆਦਾ ਹੁੰਦਾ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਵੀ ਹੁਣ ਇਹ ਹੋ ਗਿਆ ਇਹ ਤਾਂ ਠੀਕ ਨਹੀਂ ਹੋਣੀ ਜਾਂ ਹੁਣ ਇਹਦੇ ਨਾਲ ਹੀ ਜੀਣਾ ਪੈਣਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਮਿੱਥ ਨੇ ਇਹਨਾਂ ਨੂੰ ਦੂਰ ਕਰਦੀ ਹੋਈ ਇਹ ਗੱਲ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਆ। ਸਰ ਅੱਜ ਅਸੀਂ ਸ਼ੂਗਰ ਦੇ ਬਾਰੇ ਵੀ ਗੱਲ ਕਰਨੀ ਹੈ, ਡਾਇਬਿਟੀਜ਼। ਇਹ ਜਿਹੜੀ ਡਾਇਬਿਟੀਜ਼ ਦੀ ਪ੍ਰੋਬਲਮ ਹੈ ਬੜੀ ਕੋਮਨ ਜਿਹੀ ਹੋ ਗਈ ਹੈ ਪੂਰੇ ਵਰਲਡ ਦੇ ਵਿੱਚ ਹੀ। ਸ਼ੁਰੂ ਅੱਜ ਦੇ ਸਮੇਂ ਦੇ ਵਿੱਚ ਇੱਕ ਕਹਿ ਲਈਏ ਅਸੀਂ ਇਹ ਸ਼ੂਗਰ ਜਿਹੜੀ ਹੈਗੀ ਉਹ ਆਮ ਇੱਕ ਤਕਲੀਫ਼ ਬਣ ਗਈ ਹੈ,
ਪਰ ਇਹ ਰੋਗ ਕੀ ਹੈ, ਕਿਵੇਂ ਹੁੰਦਾ ਇਹ ਰੋਗ? ਸੋ ਇਹ ਜਿਹੜੀ ਜਾਣਕਾਰੀ ਹੈ ਸਾਡੇ ਸਰੋਤਿਆਂ ਨਾਲ ਜ਼ਰੂਰ ਸਾਂਝੀ ਕਰੋ ਜੀ। ਜਿਹੜਾ ਸ਼ੂਗਰ ਦਾ ਜਿਹੜਾ ਰੋਗ ਹੈ, ਇਹ ਵਾਕਈ ਬਹੁਤ ਵੱਡੇ ਪੱਧਰ ਤੇ ਇੱਕ ਮਹਾਮਾਰੀ ਦੀ ਸ਼ਕਲ ਲੈ ਰਿਹਾ। ਅੱਜ ਕੱਲ੍ਹ ਕਿਸੇ ਮੁਲਕ 'ਚ 10%, ਕਿਸੇ 'ਚ 15% ਜਿਹੜੇ ਲੋਕਾਂ ਨੂੰ ਹੈ, ਜਿਹੜੇ ਪੀੜਿਤ ਨੇ ਇੱਥੋਂ। ਤੇ ਆਉਣ ਵਾਲੇ ਸਮੇਂ 'ਚ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਚੱਲਦੇ ਚੱਲਦੇ ਕਿਤੇ ਹਰ ਤੀਜਾ ਚੌਥਾ ਬੰਦਾ ਸ਼ੂਗਰ ਤੋਂ ਪੀੜਿਤ ਹੋ ਜਾ ਕਰੇਗਾ। ਤੇ ਇਹ ਜਿਹੜੀ ਬਿਮਾਰੀ ਹੈ ਲਗਾਤਾਰ ਜਿਹਨੂੰ ਕਹਿੰਦੇ ਵੱਧ ਰਹੀ ਹੈ। ਜੀ ਤੇ ਜਦੋਂ ਅਸੀਂ ਇਹਨੂੰ ਗਹਿਰਾਈ 'ਚ ਜਾ ਕੇ ਦੇਖਦੇ ਹਾਂ, ਜਿਹੜਾ ਜਿਹੜਾ ਸਾਡਾ ਮੁੱਖ ਧਾਰਾ ਮੈਡੀਕਲ ਪ੍ਰੋਫੈਸ਼ਨ ਹੈ, ਉਹ ਤਾਂ ਸਾਨੂੰ ਇਹੀ ਕਹਿੰਦਾ ਹੈ ਜੀ। ਕਿ ਜਿਹੜੀ ਦੋ ਤਰ੍ਹਾਂ ਦੀ ਸ਼ੂਗਰ ਹੁੰਦੀ ਹੈ, ਟਾਈਪ 1 ਤੇ ਟਾਈਪ 2। ਹਾਂਜੀ ਜਿਹੜੀ ਟਾਈਪ 2 ਹੁੰਦੀ ਹੈ, ਉਹਦੇ ਅੰਦਰ ਜਿਹੜਾ ਸਰੀਰ ਹੈ ਉਹ ਗਲੂਕੋਸ ਨੂੰ ਵਰਤਦਾ ਨਹੀਂ ਠੀਕ ਢੰਗ ਨਾਲ, ਇਸ ਅੱਛਾ ਕਰਕੇ ਹੁੰਦੀ ਹੈ ਕਿ ਉਹਨੂੰ ਵਰਤਣ ਦੀ ਵਿੱਚ ਦਿੱਕਤ ਆਉਂਦੀ ਹੈ। ਹਾਲਾਂਕਿ ਇਨਸੁਲਿਨ ਪੂਰੀ ਹੁੰਦੀ ਹੈ, ਜਿਹੜੀ ਉਹਨੂੰ ਵਰਤਣ ਦਾ ਜਿਹੜਾ ਸਾਡਾ ਅੰਦਰ ਦਾ ਜਿਹੜਾ ਰਸ ਹੈ ਇਨਸੁਲਿਨ, ਉਹ ਠੀਕ ਠਾਕ ਹੁੰਦਾ ਹੈ ਜਾਂ ਸਗੋਂ ਜ਼ਿਆਦਾ ਹੁੰਦਾ ਕਈ ਵਾਰੀ, ਪਰ ਸਰੀਰ ਨੂੰ ਵਰਤ ਨਹੀਂ ਰਿਹਾ। ਤੇ ਟਾਈਪ 1 ਚ ਆਉਂਦੇ ਆਉਂਦੇ ਫਿਰ ਇਹ ਜਿਹੜੀ ਹੈ, ਜਾਂ ਬੱਚਿਆਂ 'ਚ ਜਿਹੜੀ ਸ਼ੁਰੂ ਤੋਂ ਹੀ ਟਾਈਪ 1 ਹੁੰਦੀ ਹੈ, ਵੱਡਿਆਂ ਦੇ ਵਿੱਚ ਪਹਿਲਾਂ ਟਾਈਪ 2 ਹੁੰਦੀ ਹੈ, ਹੌਲੀ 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 ਉਹ ਜਦੋਂ ਦਵਾਈਆਂ ਵੀ ਆਪਣਾ ਹਥਿਆਰ ਜਿਹੜੇ ਹਥਿਆਰ ਦੇ ਤੌਰ 'ਤੇ ਨਹੀਂ ਕਾਰਗਰ ਹੁੰਦੀਆਂ, ਦਵਾਈਆਂ ਅਸਰ ਕਰਨਾ ਬੰਦ ਕਰ ਦਿੰਦੀਆਂ ਨੇ, ਤਾਂ ਫਿਰ ਇਨਸੁਲਿਨ 'ਤੇ ਸ਼ਿਫਟ ਹੋਣਾ ਪੈਂਦਾ। ਅਲਟੀਮੇਟਲੀ ਬਹੁਤੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹ ਟਾਈਪ 2 ਤੋਂ ਟਾਈਪ 1 ਹੋ ਜਾਂਦੇ ਆ। ਫਿਰ ਜਿਹੜੇ ਬੱਚੇ ਹੈ ਅੱਜ ਕੱਲ੍ਹ, ਥੋੜ੍ਹੇ ਬਹੁਤ ਹੀ ਛੋਟੇ ਛੋਟੇ ਬੱਚੇ, ਜਿਵੇਂ ਕੁਛ ਮਹੀਨਿਆਂ ਦੇ ਬੱਚਿਆਂ ਨੂੰ ਵੀ ਸ਼ੂਗਰ ਨਿਕਲ ਰਹੀ ਹੈ, ਉਹਨੂੰ ਅਸੀਂ ਟਾਈਪ 1 ਕਹਿੰਦੇ ਹਾਂ। ਉਹ ਸ਼ੁਰੂ ਤੋਂ ਹੀ ਇਨਸੁਲਿਨ ਡਿਪੈਂਡੈਂਟ ਹੁੰਦੇ ਆ ਤੇ ਇਨਸੁਲਿਨ ਲਾਉਣੀ ਪੈਂਦੀ ਹੈ। ਤੇ ਮੁੱਖ ਧਾਰਾ ਮੈਡੀਕਲ ਪ੍ਰੋਫੈਸ਼ਨ ਸਾਨੂੰ ਇਹੀ ਸਿਖਾਉਂਦਾ ਵੀ ਆਹ 2 ਕਾਰਨ ਨੇ। ਜੀ ਪਰ ਜਿਹੜਾ ਜੀ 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 ਹਾਂਜੀ ਹਾਂਜੀ ਜੀ ਮੁੱਖਤਾ ਜਿਹੜੀ ਨਿਊਟ੍ਰੀਸ਼ਨ ਦੀ ਸਾਇੰਸ ਅਸੀਂ ਜਿਹਦੇ ਸਿਰ ਤੇ ਹੁਣ ਗੱਲ ਕਰ ਰਹੇ ਹਾਂ, ਜਿਹੜੀ ਕੋਈ ਮੇਰੀ ਕਾਰਡ ਨਹੀਂ ਹੈ, ਮੇਰੀ ਕਾਰਡ ਨਹੀਂ ਹੈ, ਪੂਰੀ ਦੁਨੀਆ ਦੇ ਅੰਦਰ ਇੱਕ ਪੂਰੇ ਵਿਗਿਆਨੀਆਂ ਦਾ ਇੱਕ ਸਕੂਲ ਆਫ ਥਾਟ ਹੈ, ਜੀ ਪੈਰਲਲ ਸਮਾਨਾਂਤਰ ਚੱਲ ਰਿਹਾ, ਜਿਹੜਾ ਕਹਿੰਦਾ ਕਿ ਭੋਜਨ ਦੇ ਨਾਲ ਜਿਹੜਾ ਹੈ ਇਹ ਸਾਰੀਆਂ ਬਿਮਾਰੀਆਂ ਨੂੰ ਅਸੀਂ ਰਿਵਰਸ ਕਰ ਸਕਦੇ ਹਾਂ। ਉਹਦੇ ਹਿਸਾਬ ਨਾਲ ਜਿਹੜੀ ਹੈ ਇਹ ਸ਼ੂਗਰ ਨੂੰ ਬਿਮਾਰੀ ਨਹੀਂ ਕਹਿਣਾ ਚਾਹੀਦਾ। ਜੀ ਸ਼ੂਗਰ ਕੋਈ ਬਿਮਾਰੀ ਨਹੀਂ ਹੈ, ਅਸਲ ਵਿੱਚ ਬਿਮਾਰੀ ਭੋਜਨ ਹੈ, ਓਕੇ, ਰੋਂਗ ਰੋਂਗ ਟਾਈਪ ਆਫ ਫੂਡ। ਭੋਜਨ ਜਿਹੜੀ ਸ਼ੂਗਰ ਹੈ ਸਿਰਫ ਉਹਦੀ ਇੱਕ ਸਿਮਟਮ ਹੈ, ਅਲਾਮਤ ਹੈ, ਜਿੱਦਾਂ ਹੋਰ ਅਲਾਮਤਾਂ ਨੇ, ਬੀਪੀ ਉਹਦੀ ਅਲਾਮਤ ਹੈ, ਮੋਟਾਪਾ ਉਹਦੀ ਅਲਾਮਤ ਹੈ, ਜਾਂ ਹੋਰ ਬਿਮਾਰੀਆਂ ਉਹਦੀ ਅਲਾਮਤਾਂ ਨੇ। ਅਸਲ ਜਿਹੜੀ ਜੜ ਜਿਹੜੀ ਹੈ ਉਹ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਭੋਜਨ ਹੈ ਜਾਂ ਲਾਈਫ ਸਟਾਈਲ ਹੈ ਜਿਹਦੇ ਅੰਦਰ ਕੁਛ ਨੁਕਸ ਨੇ, ਜਾਂ ਅਸੀਂ ਠੀਕ ਢੰਗ ਨਾਲ ਨਹੀਂ ਜਿਉਂ ਪਾ ਰਹੇ, ਤਾਂ ਉਹਦੇ ਚੋਂ ਉਹਦਾ ਇੱਕ ਜਿਹੜਾ ਉਹਦਾ ਕਾਮਨ ਸਿਮਟਮ ਹੈ ਉਹ ਸ਼ੂਗਰ ਹੈ। ਜੀ ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਟਾਈਪ 1 ਤੇ ਟਾਈਪ 2 ਸ਼ੂਗਰ ਦੇ ਪ੍ਰਕਾਰ ਦੱਸੇ ਨੇ ਸਾਨੂੰ, ਇਹਦੇ ਕੋਈ ਲੱਛਣ ਵੀ ਹੁੰਦੇ ਨੇ ਵੱਖਰੇ ਵੱਖਰੇ, ਕਿ ਵੀ ਇਨਸਾਨ ਨੂੰ ਹੋ ਰਹੀ ਹੈ ਸ਼ੂਗਰ ਤੇ ਉਹਨੂੰ ਪਤਾ ਕਿੱਦਾਂ ਲੱਗੇ ਕਿ ਵੀ ਇਹ ਟਾਈਪ 1 ਹੈ ਕਿ ਟਾਈਪ 2 ਹੈ, ਤੇ ਉਹਦੇ ਕੋਈ ਲੱਛਣ ਵੀ ਹੁੰਦੇ ਨੇ? ਸਿਰਫ ਟਾਈਪ 2 ਜਿਹੜੀ ਹੁੰਦੀ ਹੈ ਆਮ ਤੌਰ ਤੇ ਇਹ ਅਡਲਟਸ ਨੂੰ ਹੁੰਦੀ ਹੈ, ਮੋਸਟਲੀ 40 ਤੋਂ ਬਾਅਦ ਹੁੰਦੀ ਹੈ, ਲੇਕਿਨ ਹੁਣ ਤਾਂ ਯੰਗ ਹੋਣ ਲੱਗ ਗਈ ਹੈ ਬਹੁਤ। ਮੋਸਟਲੀ 40 ਤੋਂ 40 ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੁੰਦੀ ਸੀਗੀ। ਉਸ ਤੋਂ ਪਹਿਲਾਂ ਦੀ ਸਟੇਟ ਨੂੰ ਪ੍ਰੀ ਡਾਇਬਟੀਜ਼ ਵੀ ਕਹਿੰਦੇ ਆ, ਜਿਹੜੀ ਮੇਨ ਸੀ ਮੈਡੀਕਲ ਪ੍ਰੋਫੈਸ਼ਨ ਕਹਿੰਦਾ ਕਿ ਸ਼ੂਗਰ ਦੇ ਲੈਵਲ ਦੇ ਹਿਸਾਬ ਨਾਲ ਪ੍ਰੀ ਡਾਇਬਟੀਜ਼ ਹੁੰਦੀ ਹੈ। ਲੇਕਿਨ ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਗਲਤ ਫੂਡ ਖਾ ਰਿਹਾ ਉਹ ਆਪਣੇ ਆਪ ਨੂੰ ਪ੍ਰੀ ਡਾਇਬਟੀਜ਼ ਸਮਝੇ, ਅਲਟੀਮੇਟਲੀ ਕਿਤੇ ਨਾ ਕਿਤੇ ਉਹਦੇ ਚਾਂਸਿਸ ਇਸ ਗੱਲ ਦੇ ਬਹੁਤ ਬ੍ਰਾਈਟ ਨੇ ਕਿ ਉਹ ਡਾਇਬਟੀਜ਼ ਨੂੰ ਕਿਸੇ ਨਾ ਕਿਸੇ ਸ਼ਕਲ ਜਾ ਕੇ ਆਏਗੀ ਆਏਗੀ। ਜੇ ਨਹੀਂ ਵੀ ਆਏਗੀ ਤਾਂ ਉਹਦੀ ਕਿਸੇ ਕੋਈ ਹੋਰ ਸ਼ਕਲ ਆ ਜਾਏਗੀ ਬਿਮਾਰੀ ਦੀ। ਲੇਕਿਨ ਜੜ ਫਿਰ ਉੱਥੇ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਈ ਸ਼ੂਗਰ, ਇਹ ਖੂਨ ਦੇ ਅੰਦਰ ਸ਼ੂਗਰ ਜਿਹੜੀ ਹੈ ਲੋੜ ਤੋਂ ਜ਼ਿਆਦਾ ਇਕੱਠੀ ਹੁੰਦੀ ਹੈ, ਲੋੜ ਤੋਂ ਜ਼ਿਆਦਾ ਰੁਕਦੀ ਹੈ, ਤਾਂ ਉਹ ਫਿਰ ਜਿਹੜਾ ਹੁੰਦਾ, ਕਿਉਂਕਿ ਸ਼ੂਗਰ ਜਿਹੜੀ ਹੁੰਦੀ ਖੂਨ ਦੇ ਅੰਦਰ ਬਹੁਤ ਥੋੜ੍ਹੀ ਚਾਹੀਦੀ ਹੁੰਦੀ ਹੈ, ਸਿਰਫ 1 ਚਮਚਾ ਪੂਰੇ ਪੂਰੇ ਸਰੀਰ 'ਚ ਚਾਹੀਦੀ, ਖੂਨ ਚਾਹੀਦੀ, 5 ਲੀਟਰ ਖੂਨ 'ਚ ਸਿਰਫ 1 ਚਮਚਾ ਚੀਨੀ ਦੀ ਲੋੜ ਹੁੰਦੀ ਹੈ ਸ਼ੂਗਰ ਦੀ। ਲੇਕਿਨ ਅਸੀਂ ਜਦੋਂ ਸਾਡੇ ਖਾਣੇ ਇੱਦਾਂ ਦੇ ਹੁੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਸ਼ੂਗਰ ਵਾਲੇ ਖਾਣੇ ਖਾਂਦੇ ਹਾਂ ਜਾਂ ਸਿੰਪਲ ਕਾਰਬਸ ਖਾਂਦੇ ਹਾਂ, ਉਹਦੇ ਨਾਲ ਸਾਡੀ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉਹ ਕਿਤੇ ਨਾ ਕਿਤੇ ਸਾਰੇ ਮੈਂ ਸਮਝਦਾ ਕਿ ਡਾਇਬਟੀਜ਼ ਨੂੰ ਪ੍ਰੋਣ ਅਸੀਂ। ਇਸ ਕਰਕੇ ਜਿਹੜੀ ਟਾਈਪ 2 ਹੈ ਇਹ ਅਡਲਟ ਵਾਲੀ ਅਡਲਟ ਡਾਇਬਟੀਜ਼ ਵੀ ਕਹਿੰਦੇ ਇਹਨੂੰ, ਇਹਦੇ ਅੰਦਰ ਗੋਲੀਆਂ ਨਾਲ ਠੀਕ ਹੋ ਜਾਂਦੀ ਹੈ, ਮਤਲਬ ਠੀਕ ਹੈ, ਮਤਲਬ ਇੱਕ ਵਾਰੀ ਰੀਡਿੰਗ ਘੱਟ ਜਾਂਦੀ ਹੈ। ਜਿਹੜੀ ਟਾਈਪ 1 ਹੁੰਦੀ ਹੈ ਇਹਦੇ 'ਚ ਇਨਸੁਲਿਨ ਹੀ ਲਾਉਣੀ ਹੈ। ਤੇ ਡਾਕਟਰ ਸਾਹਿਬ, ਜਿਹੜੀ ਟਾਈਪ 2 ਹੈ ਇਹਦੇ ਕੋਈ ਲੱਛਣ ਵੀ ਹੁੰਦੇ ਨੇ ਵੀ ਪਤਾ ਲੱਗਦਾ ਇਨਸਾਨ ਨੂੰ ਵੀ? ਹਾਂ, ਲੱਛਣ ਦੇ ਵਿੱਚ ਜਿਹੜੇ ਕਲਾਸੀਕਲ ਲੱਛਣ ਨੇ ਉਹ ਤਾਂ ਹੁੰਦਾ ਵੀ ਪਿਆਸ ਵੱਧ ਲੱਗਣ ਲੱਗ ਗਈ, ਭੁੱਖ ਵੱਧ ਲੱਗਣ ਲੱਗ ਗਈ, ਪਿਸ਼ਾਬ ਵੱਧ ਆਉਣ ਲੱਗ ਗਿਆ, ਇਹ ਤਾਂ ਕਲਾਸੀਕਲ ਲੱਛਣ ਪੜ੍ਹਾਏ ਜਾਂਦੇ ਸੀਗੇ। ਲੇਕਿਨ ਅੱਜ ਕੱਲ੍ਹ ਜਿਹੜੇ ਨੇ ਇਹ ਬਹੁਤੇ ਐਡਵਾਂਸ ਬਿਮਾਰੀ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਟੈਸਟ ਟੁਸਟ ਬਹੁਤ ਘੱਟ ਕਰਵਾਉਂਦੇ ਸੀਗੇ, ਤੇ ਪਤਾ ਉਦੋਂ ਲੱਗਦਾ ਹੁੰਦਾ ਸੀਗਾ ਜਦੋਂ ਬਿਮਾਰੀ ਬਹੁਤ ਅੱਗੇ ਵੱਧ ਜਾਂਦੀ ਸੀ, ਤੇ ਉਦੋਂ ਇਹ 3 ਲੱਛਣ ਹੁੰਦੇ ਸੀਗੇ ਵੀ ਪਿਆਸ ਵੱਧ ਲੱਗਦੀ ਹੈ, ਭੁੱਖ ਵੱਧ ਲੱਗਦੀ ਹੈ, ਤੇ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ। ਲੇਕਿਨ ਅੱਜ ਕੱਲ੍ਹ ਕਿਉਂਕਿ ਹੁਣ ਟੈਸਟ ਟੁਸਟ ਆਪਾਂ ਫ੍ਰੀਕੁਐਂਟਲੀ ਕਰਾਉਂਦੇ ਹਾਂ, ਕਾਫ਼ੀ ਜਲਦੀ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਸ਼ੂਗਰ ਦੇ ਵੱਲ ਨੂੰ ਵੱਧ ਰਹੇ ਹਾਂ ਆਪਾਂ,
यूरिन क्लासिकल सिम्पटम होंगे, साइलेंट किलर भी कहने हैं। शुगर नूं साइलेंट, शुगर ते बीपी दोनों नूं साइलेंट किलर कहा जाता है कि चुप चुपीते भी सारे अंगा ते मार करती है। पर संदीप जी इत्थे गल होर मैं दसदा सारे श्रोतियां नूं कि एक इस गल तो बहुत अलर्ट रहना चाहिए कि जिहड़ी जिहड़ी शुगर की बीमारी है ये जिस ढंग मेडिसिन मेडिकल प्रोफेशन ट्रीट कर रहा है वो उपर खोजा आ गई ने हूँ 2016 तो बाद जिहड़ियां कहिंदियां ने कि दवाइया के नाल जिहड़ियां दवाइया शुगर घटाउण वालियां दवाइया खाने असीं जां इंसुलिन लाने ये अगर तुसीं इलाज करके शुगर की रीडिंग घट कर भी लैंदे हो तां वी तुहाड़े अंगां दे उपर मार उदां ही पैंदी रहिंदी है ते तुहाडी उम्र भी घटदी रहिंदी है। इस करके उस धोखे च कदी नहीं फसना चाहिए भी असीं दवाइया खा रहे हैं तो साडी शुगर की रीडिंग ठीक है ते असीं सेफ हाँ। तुसीं पाओगे कि लोग दवाइया के नाल शुगर की रीडिंग भी ठीक रख रहे हैं अपनी, लेकिन वो बावजूद उन्होंने गुर्दे खराब हो रहे हैं, अखा खराब हो रही ने, नर्वस खराब हो रही ने। इहदा साइड इफेक्ट दवाइया का शरीर के उत्ते पैंदा है दूजे पासे भी जे वो शुगर दा बहुत ज्यादा साइड इफेक्ट ने दवाइया के, साइड इफेक्ट है ही ने, लेकिन जो भी एक धोखा हो गया थोड़े नाल ते तुहानू तुसीं अपने आप समझ लिया कि तुहाडी शुगर ठीक हो गई है क्योंकि रीडिंग नहीं आ रही, लेकिन जिहड़ी शुगर अंदर रह गई वो अपनी मार उदां ही करी जांदी अंगां दे उपर, गुरदे भी तुहाडे फेल हुंदे, सारे अंग जिहड़े ने हौली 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 जवाब देण लग जांदे ने, लखां लोकां दीआं लत्तां कट्टियां जा रहीआं ने, उहदा डायबिटिक फुट हो जांदा, लखां लोक अन्ने हो रहे हैं क्योंकि रेटिनोपैथी हो जांदी है, लखां लोकां दे गुरदे खराब हो रहे, डायलिसिस करवाउणा पैंदा उहनां नूं, नर्व पैर सुन्न रहिणे, दर्द होणी, जलन होणी, इह आम शुगर दे मरीज़ां नूं मिलेगा। जां मेल दे अंदर इरेक्टाइल डिसफंक्शन जिहनूं आपां सेक्स की वीकनेस कहिंदे आ, बड़ी कॉमन हो गई शुगर वाले मरीज़ां च, बहुत ही मारू बीमारी है, बहुत ही खतरनाक जिहनूं कहिंदे डरावनी बीमारी है, डरावनी बीमारी है कि बंदे नूं जिद्दां मैं तुहानूं इहदा कंपैरिजन करदा हुंदा वी जिद्दां तुहाडी चगाहट हुंदी ना दरवाजे दी, ਉਹ ਅੰਦਰੋਂ ਸਿਉਂਕ ਖਾ ਜੇ ਉਹਨੂੰ, ਸਿਉਂਕ ਖਾ ਜੇ ਤੇ ਉਹ ਦੇਖਣ ਨੂੰ ਤਾਂ ਲੱਗਦੀ ਹੈ ਖੜੀ ਹੈ, ਜੇ ਤੁਸੀਂ ਹੱਥ ਲਾਓਗੇ ਤਾਂ ਗਿਰ ਜੇਗੀ ਉਹ। ਜੀ ਬਿਲਕੁਲ, ਕਿਤੇ ਨਾ ਕਿਤੇ ਅੰਦਰ ਹੀ ਤੇ ਡਾਕਟਰ ਸਾਹਿਬ ਇੱਥੇ ਮੇਰਾ ਅਗਲਾ ਜਿਹੜਾ ਸਵਾਲ ਤੁਹਾਡੇ ਲਈ ਹੋਏਗਾ, ਜਿਵੇਂ ਤੁਸੀਂ ਕਿਹਾ ਕਿ ਦਵਾਈਆਂ ਖਾ ਕੇ ਵੀ ਇਨਸਾਨ ਆਪਣੇ ਆਪ ਨੂੰ ਮਹਿਸੂਸ ਤਾਂ ਕਰਦਾ ਪਰ ਉਹ ਅਸਲ ਦੇ ਵਿੱਚ ਹੁੰਦਾ ਨੀ, ਤੇ ਕੀ ਤੁਹਾਨੂੰ ਲੱਗਦਾ ਕਿ ਦਵਾਈਆਂ ਜਿਹੜੀ ਜਿਹੜਾ ਇਨਸਾਨ ਸਾਲ ਤੋਂ 6 ਮਹੀਨਿਆਂ ਤੋਂ 2 ਸਾਲਾਂ ਤੋਂ ਲਗਾਤਾਰ ਖਾਂਦਾ ਆ ਰਿਹਾ, ਕਿ ਉਹ ਇਨਸਾਨ ਦਵਾਈ ਉਹਨੂੰ ਛੱਡ ਦੇਣੀ ਚਾਹੀਦੀ ਹੈ ਜਾਂ ਨਹੀਂ ਛੱਡਣੀ ਚਾਹੀਦੀ ਜਾਂ ਕਿਵੇਂ ਉਹਨੂੰ ਛੱਡਣੀ ਚਾਹੀਦੀ ਹੈ? ਸੰਦੀਪ ਇਹੀ ਖੁਸ਼ਖਬਰੀ ਹੈ ਸਾਰਿਆਂ ਵਾਸਤੇ ਕਿ 25-25 ਸਾਲ ਦੇ ਦਵਾਈਆਂ ਖਾ ਰਹੇ ਬੰਦੇ 20 ਦਵਾਈਆਂ ਛੱਡ ਰਹੇ ਹੈ, ਔਰ 100% ਜਿਹੜੇ ਜਿਹੜੇ ਤਾਂ ਗੋਲੀਆਂ ਵਾਲੇ ਬੰਦੇ ਆ ਜਿਹੜੇ ਗੋਲੀਆਂ ਇਕੱਲੀਆਂ ਖਾਂਦੇ ਆ ਇਨਸੁਲਿਨ ਨਹੀਂ ਲੱਗਦੀ, ਉਹਦਾ ਤਾਂ 100% ਉਹਦੀ ਜਿਹਨੂੰ ਕਹਿੰਦੇ ਗਰੰਟੀ ਵਾਲਾ ਕੰਮ ਹੈ ਕਿ ਉਹ ਡਾਇਟ ਅਗਰ ਅਡੋਪਟ ਕਰ ਲਓ ਤੁਸੀਂ 100% ਤੁਹਾਡੀ ਦਵਾਈਆਂ ਬੰਦ ਹੋਣਗੀਆਂ, ਚਾਹੇ ਤੁਹਾਨੂੰ 25 ਸਾਲ ਹੋ ਗਏ ਖਾਂਦਿਆਂ ਨੂੰ। ਜਿਹੜੀ ਉਹ ਸੀ ਨਾ ਪੁਰਾਣੀ ਬਣੀ ਉਹ ਵੀ ਮੇਰੇ ਜੀ ਮਾਂ ਬਾਪ ਨੂੰ ਹੋਈ ਤੇ ਮੇਰੇ ਮਾਂ ਨੂੰ ਵੀ ਸੀ ਤੇ ਬਾਪ ਨੂੰ ਸੀ ਤੇ ਹੈਰੀਡਿਟੀ ਹੈ ਤੇ ਜੀਨ ਨੇ, ਉਹ ਸਾਰੇ ਕਿਤੇ ਨਾ ਕਿਤੇ 2 ਨੰਬਰ ਦੀ ਗੱਲ ਹੈ। ਜੇ ਅਸੀਂ ਠੀਕ ਕਰ ਲਈਏ ਤਾਂ ਸਾਡੇ ਜਿਹੜੇ ਗੁੱਡ ਬੈਡ ਜੀਨਸ ਵੀ ਹੁੰਦੇ ਆ ਉਹ ਗੁੱਡ ਪਰਫਾਰਮ ਕਰਨ ਲੱਗ ਜਾਂਦੇ ਆ, ਉਹ ਸਾਡਾ ਸਿਰਫ ਡਾਇਟ ਅਗਰ ਇੰਪਰੂਵ ਕਰ ਲਈਏ ਤੇ ਲਾਈਫ ਸਟਾਈਲ ਦੀਆਂ ਕੁਛ ਗੱਲਾਂ ਹੋਰ ਇੰਪਰੂਵ ਕਰ ਲਈਏ ਤਾਂ ਜਿਹੜੇ ਜੀਨ ਖਰਾਬ ਵੀ ਸਾਡੇ ਹੋਣ ਮਾੜੇ ਮੋਟੇ ਤਾਂ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਬਿਮਾਰੀ ਤੋਂ ਮੁਕਤ ਹੋ ਸਕਦੇ ਹਾਂ। ਔਰ 25-25 ਸਾਲ ਵਾਲੇ ਬੰਦੇ ਵੀ ਜਿਹੜੇ ਨੇ ਦਵਾਈਆਂ ਛੱਡ ਰਹੇ ਬੜੇ ਆਰਾਮ ਨਾਲ। ਤੇ ਡਾਕਟਰ ਸਾਹਿਬ ਇਹ ਜਿਹੜੀ ਬਿਮਾਰੀ ਹੈ ਜ਼ਿਆਦਾਤਰ ਔਰਤਾਂ ਜਾਂ ਮਰਦਾਂ ਦੇ ਵਿੱਚ ਹੁੰਦੀ ਹੈ? ਨਹੀਂ ਬਰਾਬਰ ਹੀ ਹੈ, ਹੁਣ ਤਾਂ ਨਾ ਪਿੰਡ ਸ਼ਹਿਰ ਦਾ ਕੋਈ ਫਰਕ ਰਿਹਾ, ਨਾ ਕੋਈ ਔਰਤਾਂ ਮਰਦਾਂ ਦਾ ਫਰਕ ਰਿਹਾ, ਹੁਣ ਤਾਂ ਉਮਰ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਰਿਹਾ, ਜੰਗ ਲੋਕਾਂ ਨੂੰ ਹੋਈ ਜਾ ਰਹੀ ਹੈ। ਬੱਚਿਆਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਬੱਚਿਆਂ ਨੂੰ ਜ਼ਿਆਦਾ ਬਹੁਤ ਛੋਟੇ ਬੱਚਿਆਂ ਨੂੰ ਨਿਕਲਾਉਂਦੀ ਹੁੰਦੀ ਸੀ ਇੰਸੂਲਿਨ ਡਿਪੈਂਡੈਂਟ ਕਿਉਂਕਿ ਉਹਦਾ ਪੈਂਕਰੀਆਸ ਹੀ ਖਰਾਬ ਹੁੰਦਾ ਸੀਗਾ, ਹੁਣ ਤਾਂ ਇਹ ਹੋ ਗਿਆ ਵੀ ਚੰਗਾ ਬੜਾ ਬੱਚਾ 19-20 ਸਾਲ ਦਾ 25 ਸਾਲ ਦਾ ਉਹ 25 ਸਾਲ ਤੇ ਪਤਾ ਲੱਗਦਾ ਕਿ ਸ਼ੂਗਰ ਦਾ ਮਰੀਜ਼ ਬਣ ਗਿਆ। ਉਹ ਇਸ ਕਰਕੇ ਹੁਣ ਇਹ ਸਾਰੇ ਜਿਹੜੇ ਨੇ ਪੁਰਾਣੇ ਮਿੱਥ ਬਣੇ ਹੋਏ ਸੀਗੇ, ਹੌਲੀ ਹੌਲੀ ਜਿੰਨੀਆਂ ਬਿਮਾਰੀਆਂ ਬੁਢੇਪੇ ਵਾਲੀਆਂ ਸੀਗੀਆਂ ਉਹ ਸਾਰੀਆਂ ਜਵਾਨਾਂ 'ਚ ਆਉਣ ਲੱਗੀਆਂ ਨੇ, ਚਾਹੇ ਉਹ ਬੀਪੀ ਹੈ, ਚਾਹੇ ਹਾਰਟ ਅਟੈਕ ਹੈ, ਚਾਹੇ ਹੋਰ ਬਿਮਾਰੀਆਂ ਨੇ। ਉਹ ਕਿਤੇ ਨਾ ਕਿਤੇ ਜਿਹੜਾ ਇਹ ਉਮਰ ਵਾਲੀ ਗੱਲ ਵੀ ਸੀਗੀ ਜਿਹੜੀ ਹੁਣ ਉਹ ਹੌਲੀ ਹੌਲੀ ਧੁੰਦਲੀ ਹੁੰਦੀ ਜਾ ਰਹੀ ਆ, ਉਹ ਜੇ ਯੰਗ ਏਜ 'ਚ ਵੀ ਇਹ ਬਿਮਾਰੀਆਂ ਹੋਣ ਲੱਗ ਗਈਆਂ। ਡਾਕਟਰ ਸਾਹਿਬ ਬਹੁਤ ਸਾਰੇ ਲੋਕ ਨੇ ਸੈਰ ਵੀ ਕਰਦੇ ਨੇ, ਪਰਹੇਜ਼ ਵੀ ਬੜਾ ਕਰਦੇ ਨੇ, ਬੜਾ ਧਿਆਨ ਵੀ ਰੱਖਦੇ ਨੇ, ਇਹਨਾਂ ਚੀਜ਼ਾਂ ਦੇ ਬਾਵਜੂਦ ਵੀ ਜਿਹੜੀ ਸ਼ੂਗਰ ਹੈ ਉਹ ਨਹੀਂ ਘਟਦੀ, ਫਿਰ ਕੀ ਕਰਨਾ ਚਾਹੀਦਾ, ਕੀ ਸਲਾਹ ਦਿਓਗੇ? ਸੰਦੀਪ ਇਹਦੇ ਲਈ ਜਿਹੜਾ ਬਹੁਤ ਸਟਰੋਂਗ ਮੈਸੇਜ ਆਇਆ ਤੇ ਮੈਂ ਸਮਝਦਾ ਕਿ ਸਾਰੇ ਸਰੋਤਿਆਂ ਨੂੰ ਆਪਣੇ ਦਿਲ 'ਚ ਵਸਾ ਲੈਣਾ ਚਾਹੀਦਾ ਹੈ ਕਿ ਤੁਹਾਨੂੰ ਸਿਹਤਮੰਦ ਰੱਖਣ ਲਈ 1 ਐਕਸਰਸਾਈਜ਼ ਨਹੀਂ ਹੈ, 1 ਫੂਡ ਹੈ। ਫੂਡ ਓਕੇ, ਜਦੋਂ ਅਸੀਂ 1 ਐਕਸਰਸਾਈਜ਼ ਨੂੰ ਸਮਝ ਲੈਂਦੇ ਹਾਂ ਤਾਂ ਅਸੀਂ ਇੱਥੇ ਗਲਤੀ ਕਰ ਜਾਂਦੇ ਹਾਂ। 2 ਐਕਸਰਸਾਈਜ਼ ਹੈ ਜੀ, ਮੈਂ ਇੱਥੇ ਦੇਖਿਆ ਕਿ ਪਾਰਕਾਂ ਦੇ ਬਾਹਰ, ਪਾਰਕਾਂ 'ਚ ਲੋਕ ਸੈਰ ਕਰਕੇ ਨਿਕਲਦੇ ਆ, ਯੋਗਾ ਕਰਕੇ ਨਿਕਲਦੇ ਆ ਤੇ ਬਾਹਰ ਪੂੜੀਆਂ ਦੀ ਦੁਕਾਨ ਤੇ ਪੂੜੀਆਂ ਖਾ ਰਹੇ ਹੁੰਦੇ ਆ, ਇਹਦਾ ਹੱਲ ਨਹੀਂ ਨਾ ਕੋਈ। ਫਿਰ ਉਹ ਭਟੂਰੇ ਖਾ ਰਹੇ ਹੁੰਦੇ ਆ ਬੈਠੇ, ਉਹ ਔਰ ਪਾਰਕਾਂ ਦੇ ਬਾਹਰ
ਛੋਲੇ ਭਟੂਰੇ ਵਾਲੇ ਜਿਹੜੇ ਬੰਦੇ ਖੜੇ ਮਿਲਣਗੇ ਤੁਹਾਨੂੰ, ਉਹ ਸੈਰ ਕਰਕੇ ਨਿਕਲਦੇ ਆ ਤੇ ਫਿਰ ਬੜੇ ਸੇਫਲੀ ਉਹ ਕਹਿੰਦੇ ਹੁਣ ਮੈਂ ਹਜ਼ਮ ਕਰ ਲਿਆ, ਹੁਣ ਮੈਂ ਛੋਲੇ ਭਟੂਰੇ ਖਾ ਸਕਦਾ। ਤਾਂ ਉਹ ਕਿਤੇ ਨਾ ਕਿਤੇ ਜਿਹੜਾ ਇਹ ਮਿੱਥ ਬਣ ਗਿਆ ਨਾ, ਇਹ ਐਕਸਰਸਾਈਜ਼ ਕੱਲੀ ਬਚਾ ਲਏਗੀ, ਐਕਸਰਸਾਈਜ਼ ਨਹੀਂ ਬਚਾਉਂਦੀ। ਨੰਬਰ 1 ਜਿਹੜਾ ਰੋਲ ਹੈ 70% ਜੇ ਆਪਾਂ ਲਾਈਏ, 70% ਤਾਂ ਸਿਰਫ ਕੱਲੀ ਖੁਰਾਕ ਦਾ ਰੋਲ ਹੈ ਜੀ। ਉਹਦੇ ਮੁਕਾਬਲੇ ਜੇ ਅਗਰ ਐਕਸਰਸਾਈਜ਼ ਦਾ ਰੋਲ ਲਾਈਏ ਤਾਂ 10-15% ਹੀ ਬਣਦਾ। ਇਸ ਕਰਕੇ ਇਹ ਗੱਲ ਨੂੰ ਆਪਣੇ ਦਿਲ 'ਚ ਗਹਿਰਾ ਵਸਾਉਣਾ ਚਾਹੀਦਾ ਕਿ ਡਾਇਟ ਨੂੰ ਠੀਕ ਕਰਨਾ ਨੰਬਰ 1 ਇੰਪੋਰਟੈਂਟ ਹੈ ਜੀ। ਨੰਬਰ 2 ਤੇ ਅੱਗੇ ਮੈਂ ਤਾਂ ਨੰਬਰ 3 ਤੇ ਰੱਖਦਾ ਇਹਨੂੰ। ਉਹਦੇ ਨਾਲ ਮੈਡੀਸਨਲ ਪਲਾਂਟਸ ਨੇ ਸਾਡੇ ਕੋਲ ਬਹੁਤ ਸੁੰਦਰ, ਡਾਇਟ ਦੇ ਨਾਲ ਉਹ ਵੀ ਜੋੜ ਲੈਣੇ ਚਾਹੀਦੇ ਆ। ਉਹਦੀ ਵੀ ਸਾਡੇ ਫੂਡ ਦਾ ਵੀ ਹਿੱਸਾ ਨੇ ਉਹ, ਤੇ ਸਾਡੇ ਨਾਲ ਥੋੜੇ ਜਿਹੇ ਉਹਨੂੰ ਕਹਿੰਦੇ ਐਡਿਟਿਵਸ ਦੇ ਤੌਰ ਤੇ ਅਸੀਂ ਉਹਨੂੰ ਖਾਣੇ ਦੇ ਨਾਲ ਜੋੜ ਸਕਦੇ ਹਾਂ। ਮੈਡੀਸਨਲ ਪਲਾਂਟਸ ਨੰਬਰ 2 ਤੇ ਨੰਬਰ 3 ਤੇ ਐਕਸਰਸਾਈਜ਼, ਓਕੇ ਨੰਬਰ 4 ਤੇ ਨੰਬਰ 4 ਤੇ ਮੈਂ ਰੱਖਦਾ ਮਾਈਂਡ ਮੈਨੇਜਮੈਂਟ। ਇਹ ਜਿਹੜੀਆਂ ਚੀਜ਼ਾਂ ਨੇ, ਪਹਿਲਾ ਨੰਬਰ 1 ਭੋਜਨ, ਨੰਬਰ 2 ਤੇ ਮੈਡੀਸਨਲ ਪਲਾਂਟਸ, ਨੰਬਰ 3 ਤੇ ਐਕਸਰਸਾਈਜ਼, ਨੰਬਰ 4 ਤੇ ਮਾਈਂਡ ਮੈਨੇਜਮੈਂਟ। ਜੇ ਤੁਸੀਂ ਤਣਾਓ 'ਚ, ਬਹੁਤ ਜ਼ਿਆਦਾ ਤਣਾਓ 'ਚ ਹੋ, ਅੱਜ ਕੱਲ੍ਹ ਅਸੀਂ ਤਣਾਓ ਫਾਲਤੂ ਦੇ ਪਾਲ ਰੱਖੇ ਹਾਂ, ਬਿਨਾਂ ਮਤਲਬ ਦੇ ਮਾਰਾਮਾਰੀ ਕਰਦੇ ਫਿਰੀ ਜਾਂਦੇ ਜਿਹੜੇ, ਉਹ ਵੀ ਸਾਨੂੰ ਕਿਤੇ ਨਾ ਕਿਤੇ ਬਿਮਾਰ ਕਰਦੀ ਆ। ਨੰਬਰ 5 ਆ ਫਿਰ ਜਿਹੜੀ ਤੁਸੀਂ ਹੈਲਪ ਲੈਣੀ ਕਿਸੇ ਪੈਥੀ ਦੀ, ਚਾਹੇ ਤੁਸੀਂ ਹੋਮੋਪੈਥੀ ਦੀ ਲੈਣੀ ਆ ਜਾਂ ਆਯੁਰਵੈਦਿਕ ਦੀ ਲੈਣੀ ਜਾਂ ਨੈਚੁਰੋਪੈਥੀ ਦੀ ਲੈਣੀ ਜਾਂ ਐਲੋਪੈਥੀ ਦੀ ਲੈਣੀ ਆ, ਉਹ ਨੰਬਰ 5 ਤੇ ਆਉਂਦੀ ਹੈ। ਸੋ ਇਹ ਪ੍ਰੈਫਰੈਂਸ ਜਿਹੜੀ ਹੈ, ਇਹ ਪ੍ਰੈਫਰੈਂਸ ਨਹੀਂ ਤੋੜਨੀ ਚਾਹੀਦੀ ਕਦੀ ਵੀ, ਪਰ ਨੰਬਰ 1 ਫੂਡ ਨੂੰ ਰੱਖਣਾ ਹੀ ਰੱਖਣਾ ਜੀ। ਜੀ ਡਾਕਟਰ, ਸਾਡੀ ਇੱਕ ਕਾਲਰ ਸਾਡੇ ਨਾਲ ਜੁੜ ਰਹੇ ਨੇ, ਆਓ ਉਹਨਾਂ ਦੇ ਨਾਲ। ਜੀ ਮੇਰੇ ਖਿਆਲ ਨਾਲ ਕਾਲ ਉਹਨਾਂ ਦੀ ਡਿਸਕਨੈਕਟ ਹੋ ਗਈ, ਤੁਸੀਂ ਦੁਬਾਰਾ ਟਰਾਈ ਕਰ ਸਕਦੇ ਹੋ। ਨੰਬਰ ਹੈ ਜੀ ਸਾਡਾ 408-934-1310। ਜੇਕਰ ਤੁਸੀਂ ਵੀ ਡਾਕਟਰ ਸਾਹਿਬ ਦੇ ਨਾਲ ਗੱਲ ਕਰਨਾ ਚਾਹੁੰਦੇ ਹੋ, ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਤੇ 10 ਮਿੰਟ ਸਾਡੇ ਕੋਲ ਹੋਰ ਹੈਗੇ ਨੇ ਜੀ ਇਸ ਪ੍ਰੋਗਰਾਮ ਦੇ ਵਿੱਚ। ਡਾਕਟਰ ਸਾਹਿਬ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਅੱਜ ਡਾਇਬਟੀਜ਼ ਦੇ ਬਾਰੇ। ਸੋ ਡਾਇਬਟੀਜ਼ ਦੇ ਕਿਹੜੇ ਕਿਹੜੇ ਰੋਗ ਹੁੰਦੇ ਨੇ, ਮਤਲਬ ਕਿਹੜੇ ਕਿਹੜੇ ਪ੍ਰਕਾਰ ਹੁੰਦੇ ਨੇ, ਔਰ ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਕਿਵੇਂ ਨਿਜਾਤ ਪਾ ਸਕਦੇ ਹਾਂ। ਔਰ ਡਾਕਟਰ ਸਾਹਿਬ ਨੇ ਬੜੀ ਵਧੀਆ ਢੰਗ ਦੇ ਨਾਲ ਦੱਸਿਆ ਕਿ ਫੂਡ, ਪਲਾਂਟ, ਐਕਸਰਸਾਈਜ਼ ਤੇ ਮਾਈਂਡ ਮੈਨੇਜਮੈਂਟ, ਇਹ 4 ਚੀਜ਼ਾਂ ਨੂੰ ਕ੍ਰਮਵਾਰ ਅਸੀਂ ਰੱਖਦੇ ਹਾਂ ਤੇ ਅਸੀਂ ਬਿਮਾਰੀ ਤੋਂ ਬਚਾਅ ਕਰ ਸਕਦੇ ਹਾਂ। ਡਾਕਟਰ ਸਾਹਿਬ, ਇਹ ਜਿਵੇਂ ਤੁਸੀਂ 5ਵਾਂ ਇੱਕ ਪੁਆਇੰਟ ਦੱਸਿਆ ਸੀਗਾ ਕਿ ਉਸ ਤੋਂ ਬਾਅਦ ਆਉਂਦਾ ਜੀ ਦਵਾਈਆਂ, ਤੇ ਇੱਥੇ ਵੀ ਇਨਸਾਨ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ ਹੁੰਦਾ ਕਿ ਵੀ ਹੁਣ ਉਹ ਦਵਾਈ ਲਵੇ ਤੇ ਕਿਹੜੀ ਲਵੇ, ਐਲੋਪੈਥੀ ਲਵੇ, ਹੋਮਿਓਪੈਥੀ ਲਵੇ, ਆਯੁਰਵੈਦਿਕ ਦੇ ਨਾਲ ਆਪਣਾ ਇਲਾਜ ਕਰਾਵੇ, ਤੇ ਇਹ ਵੀ ਚੀਜ਼ਾਂ ਨੂੰ ਜਿਹੜੀ ਕਨਫਿਊਜ਼ਨ ਹੈ ਤਮਾਮ ਦੁਨੀਆ ਦੇ ਵਿੱਚ, ਇਹ ਕਿਵੇਂ ਦੂਰ ਹੋ ਸਕਦੇ ਹੈ? ਮੈਂ ਜੇ ਮੈਥੋਂ ਪੁੱਛੋਗੇ ਤਾਂ ਮੈਂ ਹਾਲਾਂਕਿ ਐਲੋਪੈਥੀ ਦਾ ਡਾਕਟਰ ਹਾਂ, ਮੈਂ ਐਲੋਪੈਥੀ ਨੂੰ ਲਾਸਟ ਰੱਖਦਾ। ਨੰਬਰ 1 ਨੈਚੁਰੋਪੈਥੀ ਜੀ, ਜਿਹਦੇ ਚ ਯੋਗਾ ਪਾਰਟ ਹੈ, ਯੋਗਾ ਵੀ ਇੱਕ ਪਾਰਟ ਹੈ ਉਹਦਾ, ਨੈਚੁਰੋਪੈਥੀ ਤੇ ਯੋਗਾ। ਨੰਬਰ 2 ਤੇ ਹੋਮਿਓਪੈਥੀ, ਨੰਬਰ 3 ਤੇ ਆਯੁਰਵੇਦ, ਨੰਬਰ 4 ਤੇ ਜਾ ਕੇ ਫਿਰ ਮੈਂ ਕਹਿੰਦਾ ਵੀ ਜੇ ਫਿਰ ਵੀ ਤੁਹਾਡਾ ਨਹੀਂ ਸਰ ਰਿਹਾ, ਤੁਸੀਂ ਇਹੋ ਇੰਨੇ ਹਾਲਾਤ ਜਿਹੜੇ ਨੇ ਕਾਫੀ ਮਾੜੇ ਨੇ ਤੇ ਮਾੜੀ ਇਹੋ ਜਿਹੀ ਸਿਚੁਏਸ਼ਨ 'ਚ ਆਪਾਂ ਇੱਥੋਂ ਵਾਪਸ ਮੁੜਨ ਲਈ ਸਾਨੂੰ ਐਲੋਪੈਥੀ ਦੀ ਹੈਲਪ ਦੀ ਲੋੜ ਹੈ ਤਾਂ ਲੈਣੀ ਚਾਹੀਦੀ। ਬਿਲਕੁਲ, ਐਲੋਪੈਥੀ ਬਹੁਤ ਸੁੰਦਰ ਸਾਇੰਸ ਹੈ, ਇਸਦੀ ਕੋਈ ਗੱਲ ਨਹੀਂ ਹੈ, ਉਹਦੀ ਹੈਲਪ ਵੀ ਲੈਣੀ ਚਾਹੀਦੀ ਹੈ, ਲੇਕਿਨ ਐਲੋਪੈਥੀ ਦੀ ਹੈਲਪ ਉਹਦੇ ਲੈਣੀ ਹੈ ਜਦੋਂ ਲੋੜ ਹੈ ਵਕਿਆ। ਬਿਨਾਂ ਲੋੜ ਦੇ ਅਸੀਂ ਲਵਾਂਗੇ ਤਾਂ ਅਸੀਂ ਸਮੱਸਿਆ ਨੂੰ ਇਨਵਾਈਟ ਕਰਾਂਗੇ, ਕਿਉਂਕਿ ਸਾਰੀਆਂ ਡਰੱਗ ਜਿਹੜੀਆਂ ਨੇ ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਹੈ। ਕੈਮੀਕਲ ਨੇ ਉਹ ਕੈਮੀਕਲ ਬੇਸਡ ਡਰੱਗਸ ਨੇ, ਮੈਨਮੇਡ ਡਰੱਗਸ ਨੇ, ਮੈਨਮੇਡ ਡਰੱਗ ਨੂੰ ਜਿਹੜਾ ਸਰੀਰ ਖਾਂਦਾ ਉਹ ਪੋਇਜ਼ਨ ਮੰਨਦਾ ਜੀ। ਕੋਈ ਵੀ ਮੈਨਮੇਡ ਜਿਹੜਾ ਕੈਮੀਕਲ ਤਾਂ ਉਹਨੂੰ ਸਰੀਰ ਜਿਹੜਾ ਉਹਨੂੰ ਰੱਖ ਸਕਦਾ ਜੀ। ਡਾਕਟਰ, ਸਾਡੀ ਇੱਕ ਸਰੋਤੀ ਸਾਡੇ ਨਾਲ ਨੇ, ਹਾਂਜੀ ਸਵਾਗਤ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਤਿ ਸ਼੍ਰੀ ਅਕਾਲ, ਮੈਂ ਨਾ ਗੁਰਿੰਦਰਪਾਲ ਸਿੰਘ ਬੋਲਦਾ ਜੀ। ਜੀ ਜੀ, ਮੇਰਾ ਨਾ ਇੱਕ ਸਵਾਲ ਸੀ ਤੁਹਾਨੂੰ ਨਾ। ਐਕਚੁਅਲੀ ਮੇਰੀ ਮਾਤਾ ਜੀ ਦੀ ਉਮਰ ਤਕਰੀਬਨ 46 ਸਾਲ ਹੈ, ਤੇ ਨਾ ਉਹ ਪਿਛਲੇ 7-8 ਸਾਲਾਂ ਤੋਂ ਯੂਰਿਕ ਐਸਿਡ ਤੇ ਬੀਪੀ ਦੀ ਦਵਾਈ ਲੈਂਦੇ ਨੇ, ਤੇ ਤਕਰੀਬਨ ਸਿਰਫ ਡਾਕਟਰ ਸਾਹਿਬ ਨੇ ਪਟਿਆਲੇ ਤੋਂ ਦਵਾਈ ਲੈਂਦੇ ਨੇ, ਤੇ ਨਾ ਉਹ ਸਿਰਫ 2 ਵਾਰ ਇਹਨਾਂ ਨੇ 5 ਸਾਲਾਂ 'ਚ ਸਿਰਫ 2 ਵਾਰ ਉਹ ਟੈਬਲੇਟ ਬਦਲੀ ਹੈ ਇਹਨਾਂ ਨੇ। ਪਟਿਆਲੇ ਰਹਿੰਦੇ ਆ? ਹਾਂਜੀ, ਪਟਿਆਲੇ ਰਹਿੰਦੇ ਸੀਗੇ, ਤੇ 2 ਵਾਰ ਟੈਬਲੇਟ ਬਦਲੀ ਹੈ ਉਹਨਾਂ ਨੇ, ਡਾਕਟਰ ਸਾਹਿਬ ਨੇ ਕੰਸਲਟ ਕੀਤਾ ਸੀ ਅਸੀਂ ਉਹਨਾਂ ਨੂੰ। ਅੱਛਾ, ਚਲੋ ਠੀਕ ਹੈ, ਕੋਈ ਗੱਲ ਨੀ, ਉਹ ਠੀਕ ਹੋ ਜਾਣਗੇ, ਬਿਨਾਂ ਦਵਾਈਆਂ ਵੀ ਛੁੱਟ ਜਾਣਗੀਆਂ। ਓਕੇ ਓਕੇ, ਧੰਨਵਾਦ।